ਐ ਤਾਂ ਰਮਜ਼ ਹੈ ਪਾਕ ਫਕੀਰਾਂ ਦੀ, ਕੋਈ ਜਿਸਮਾਂ ਦਾ ਖੇਡ ਨਹੀਂ। ਜਿੱਥੇ ਖੁਦੀ ਨੂੰ ਮਿਟਾਉਣਾ ਪੈਂਦਾ ਏ, ਉੱਥੇ ਹਉਮੈ ਦੀ ਕੋਈ ਮੇੜ ਨਹੀਂ। ਜੋ ਹਾਰ ਕੇ ਖੁਦ ਨੂੰ ਜਿੱਤ ਲੈਂਦੇ, ਉਹ ਦਰਗਾਹਾਂ 'ਚ ਮਕਬੂਲ ਹੁੰਦੇ ਨੇ। ਜਣੇ ਖਣੇ ਦਾ ਤਾਂ ਕੰਮ ਨਹੀਂ, ਆਸ਼ਿਕੀ ਜੀ ਇਹਦੇ ਵੀ ਅਸੂਲ ਹੁੰਦੇ ਨੇ।